जी आया ਨੂੰ ਅੱਜ ਦਾ ਲੁੱਕ ਸ਼ੁਰੂ ਕਰਨ ਤੋਂ ਪਹਿਲੇ ਮੈਂ ਤੁਹਾਡਾ ਬਹੁਤ ਥੈਂਕ ਯੂ ਕਰਨਾ ਚਾਹਨੀ ਆ। ਤੁਸੀਂ ਮੈਨੂੰ ਇੰਨਾ ਪਿਆਰ ਦਿੱਤਾ। ਪਲੀਜ਼ ਤੁਸੀਂ ਇੱਦਾਂ ਆਪਣਾ ਪਿਆਰ ਦਿੰਦੇ ਰਹੋ। ਤੁਹਾਡੇ ਕਮੈਂਟਸ ਪੜ੍ਹ ਕੇ ਮੈਨੂੰ ਬਹੁਤ ਖੁਸ਼ੀ ਵੀ ਮਿਲਦੀ ਆ। ਅੱਜ ਦਾ ਲੁੱਕ ਜਿਹੜਾ ਮੈਂ ਕਰਨ ਜਾ ਰਹੀ ਆ ਤੁਸੀਂ ਕੋਈ ਪਾਰਟੀ ਤੇ ਜਾਂ ਵਿਆਹ ਤੇ ਪਾ ਸਕਦੇ ਆ। ਤੇ ਜਿਹੜਾ ਮੈਂ ਸੂਟ ਪਾਉਣ ਲੱਗੀ ਆ ਇਸ ਟਿਊਟੋਰੀਅਲ ਲਈ ਉਹਦੇ ਵਿੱਚ ਜਾਮਨੀ ਵੀ ਰੰਗ ਆ ਤੇ ਨਾਲੇ ਹਰਾ ਵੀ। ਤੇ ਮੈਨੂੰ ਉਮੀਦ ਹੈ ਇਹ ਟਿਊਟੋਰੀਅਲ ਤੁਹਾਨੂੰ ਪਸੰਦ ਆਵੇਗਾ। ਤੇ ਚਲੋ ਹੁਣ ਸ਼ੁਰੂ ਕਰਦੇ ਹਾਂ। ਅੱਖਾਂ ਨੂੰ ਪ੍ਰੈਪ ਕਰਨ ਲਈ ਮੈਂ ਯੂਜ਼ ਕੀਤੀ ਆ Maybelline Age Rewind Eraser ਤੇ ਇਹ ਮੈਂ ਲਗਾਇਆ ਦੋਨੋਂ ਅੱਖਾਂ ਤੇ ਇਹ ਜਦੋਂ ਪ੍ਰੋਡਕਟ ਲੱਗ ਗਿਆ ਮੈਂ ਥੋੜਾ ਜਿਹਾ ਬਲੈਂਡ ਕੀਤਾ ਆਪਣੀਆਂ ਉਂਗਲੀਆਂ ਨਾਲ। ਇਹ ਪ੍ਰੋਡਕਟ ਜਿਹੜਾ ਮੈਂ ਯੂਜ਼ ਕਰ ਰਹੀ ਹਾਂ ਇਹ ਐਕਚੁਅਲੀ ਹੈਗਾ ਕੰਸੀਲਰ, ਲੇਕਿਨ ਜਦੋਂ ਤੁਸੀਂ ਆਪਣੀਆਂ ਅੱਖਾਂ ਪ੍ਰੈਪ ਕਰਦੇ ਆ ਇਹ ਬਹੁਤ ਅੱਛੀ ਤਰ੍ਹਾਂ ਕੰਮ ਕਰਦਾ। ਤਾਂ ਜਿਹੜੇ ਮੈਂ ਰੰਗ ਯੂਜ਼ ਕਰਨੇ ਆ ਜ਼ਿਆਦਾ ਗਾੜੇ ਵੀ ਆ ਤਾਂ ਇਹ ਵਾਲਾ ਸਟੈਪ ਬਹੁਤ ਜ਼ਰੂਰੀ ਆ। ਭਰਵੱਟੇ ਭਰਨ ਲਈ ਮੈਂ ਯੂਜ਼ ਕਰ ਰਹੀ ਹਾਂ ਬੈਨੀਫਿਟ ਤੋਂ ਇਹ ਪ੍ਰੋਡਕਟ ਹੈਗਾ ਤੇ ਇਹਦਾ ਨਾਮ ਹੈਗਾ Precisely My Brow ਤੇ ਇਹ ਜਿਹੜਾ ਰੰਗ ਆ ਇਹ ਹੈਗਾ ਨੰਬਰ 4। ਇਹ ਵਾਲਾ ਪ੍ਰੋਡਕਟ ਜਿਹੜਾ ਹੈਗਾ ਮੈਂ ਆਪਣੇ ਦੂਸਰੀ ਟਿਊਟੋਰੀਅਲ 'ਚ ਵੀ ਲਗਾਇਆ ਤਾਂ ਇਹ ਪ੍ਰੋਡਕਟ ਬਹੁਤ ਹੀ ਅੱਛਾ ਆ। ਇੱਕ ਪਾਸੇ ਇਹਦੇ ਪ੍ਰੋਡਕਟ ਆ ਤਾਂ ਦੂਸਰੇ ਪਾਸੇ ਇਹਦੇ ਸਪੂਲੀ ਆ। ਤਾਂ ਸਪੂਲੀ ਜਿਹੜੀ ਹੈਗੀ ਆ ਇਹ ਜਿੱਦਾਂ ਕੰਮ ਕਰਦੀ ਆ ਜਿੱਦਾਂ ਕੰਘੀ ਹੁੰਦੀ ਆ। ਤਾਂ ਭਰਵੱਟੇ ਭਰਨ ਤੋਂ ਪਹਿਲੇ ਮੈਂ ਥੋੜ੍ਹੇ ਜਿਹੇ ਆਪਣੇ ਭਰਵੱਟਿਆਂ ਨੂੰ ਸਪੂਲੀ ਨਾਲ ਕੰਘੀ ਜਿੱਦਾਂ ਮਾਰੀ ਦੀ ਇੱਦਾਂ ਕੀਤਾ ਤੇ ਫਿਰ ਥੋੜ੍ਹਾ ਜਿਹਾ ਪ੍ਰੋਡਕਟ ਲਗਾਇਆ ਮੈਂ ਥੋੜ੍ਹਾ ਜਿਹਾ ਅੱਗੇ ਆਈਬਰੋ 'ਤੇ ਤੇ ਥੋੜ੍ਹਾ ਜਿਹਾ ਆਰਚ 'ਤੇ। ਤੇ ਮੈਂ ਜ਼ਿਆਦਾ ਆਪਣੇ ਆਈਬਰੋ 'ਤੇ ਪ੍ਰੋਡਕਟ ਨਹੀਂ ਲਗਾਉਂਦੀ ਹੁੰਦੀ ਕਰਕੇ ਮੇਰੇ ਆਈਬਰੋ ਕਾਫੀ ਮੋਟੇ ਆ ਤੇ ਜ਼ਿਆਦਾ ਪ੍ਰੋਡਕਟ ਲਗਾਉਣ ਦੀ ਜ਼ਰੂਰਤ ਨਹੀਂ ਹੈ। ਅੱਖਾਂ ਸ਼ੁਰੂ ਕਰਨ ਲਈ ਮੈਂ ਆਪਣੀ ਫੇਵਰੇਟ ਪੈਲੇਟ ਯੂਜ਼ ਕਰਨ ਲੱਗੀ ਹਾਂ ਤੇ ਇਹ ਹੈਗੀ ਆ Anastasia Beverly Hills ਤੋਂ ਤੇ ਇਹਦਾ ਨਾਮ ਹੈਗਾ Modern Renaissance Palette। ਤੇ ਤੁਹਾਨੂੰ ਦਿਸਦਾ ਹੀ ਹੋਗਾ ਮੈਂ ਕਿੰਨਾ ਯੂਜ਼ ਕਰ ਚੁੱਕੀ ਹਾਂ ਇਹ ਵਾਲਾ ਰੰਗ ਜਿਹੜਾ ਮੈਂ ਕ੍ਰੀਜ਼ ਦੇ ਵਿੱਚ ਲਗਾਉਣ ਲੱਗੀ ਹਾਂ ਤੇ ਇਹਦਾ ਨਾਮ ਹੈਗਾ Burnt Orange। ਤਾਂ ਮੈਂ ਇਹ ਲਗਾ ਰਹੀ ਹਾਂ ਆਪਣੀ ਕ੍ਰੀਜ਼ ਦੇ ਵਿੱਚ ਫਲਫੀ ਬ੍ਰਸ਼ ਦੇ ਨਾਲ। ਜਦੋਂ ਤੁਸੀਂ ਇਹ ਵਾਲਾ ਪ੍ਰੋਡਕਟ ਆਪਣੀ ਕ੍ਰੀਜ਼ 'ਤੇ ਲਗਾਉਂਦੇ ਆ ਭਾਵੇਂ ਜਿਹੜਾ ਮਰਜ਼ੀ ਰੰਗ ਲਗਾਉਂਦੇ ਆ ਇਹਦੇ ਨਾਲ ਕੀ ਹੁੰਦਾ ਤੁਹਾਡੇ ਅੱਖਾਂ ਨੂੰ ਡਾਇਮੈਂਸ਼ਨ ਮਿਲਦਾ। ਇਹ ਵਾਲੀ ਸਟੀਲਾ ਪੈਲੇਟ 'ਚੋਂ ਮੈਂ ਇਹ ਵਾਲਾ ਰੰਗ ਯੂਜ਼ ਕੀਤਾ। ਇਹ ਵਾਲਾ ਜਾਮਨੀ ਜਿਹਾ ਰੰਗ ਆ ਤੇ ਇਹ ਮੇਰੇ ਸੂਟ ਨਾਲ ਬਹੁਤ ਹੀ ਅੱਛਾ ਜਾਣਾ। ਫਲੈਟ ਬ੍ਰਸ਼ ਲੈ ਕੇ ਮੈਂ ਇਹ ਵਾਲਾ ਰੰਗ ਲਗਾਇਆ ਆਪਣੇ ਬਾਹਰਲੇ ਕੋਨਿਆਂ 'ਤੇ ਅੱਖਾਂ 'ਤੇ ਤੇ ਥੋੜ੍ਹੇ ਜਿਹੇ ਅੰਦਰਲੇ ਕੋਨਿਆਂ 'ਤੇ ਵੀ। ਤੇ ਮੈਂ ਥੋੜ੍ਹਾ ਜਿਹਾ ਗੈਪ ਰੱਖਿਆ ਅੱਖਾਂ 'ਤੇ ਜਿੱਥੇ ਮੈਂ ਗੋਲਡਨ ਰੰਗ ਲਗਾਉਣਾ। ਫਿਰ ਮੈਂ ਇਹ ਵਾਲੀ Mary Kay ਪੈਲੇਟ ਲੈ ਕੇ ਜਿਹਦਾ ਨਾਮ ਹੈਗਾ Pure Dimensions Eye Palette ਇਹ ਵਾਲਾ ਗੋਲਡਨ ਜਿਹੜਾ ਰੰਗ ਆ ਇਹ ਯੂਜ਼ ਕੀਤਾ ਮੈਂ ਜਿੱਥੇ ਜਾਮਨੀ ਰੰਗ ਨਹੀਂ ਸੀ ਲਗਾਇਆ ਅੱਖਾਂ 'ਤੇ ਤੇ ਇਹ ਵਾਲਾ ਰੰਗ ਮੈਂ ਲਗਾਇਆ ਉਂਗਲੀਆਂ ਨਾਲ ਸੈਂਟਰ ਦੇ ਵਿੱਚ। ਫਿਰ ਇਹ ਵਾਲਾ ਸਟੀਲਾ ਪੈਲੇਟ ਲੈ ਕੇ ਮੈਂ ਆ ਜਿਹੜਾ ਗੋਲਡਨ ਰੰਗ ਆ ਯੂਜ਼ ਕੀਤਾ ਆਪਣੇ ਭਰਵੱਟਿਆਂ ਦੇ ਥੱਲੇ ਡਿਫਾਈਨ ਕਰਨ ਲਈ। ਮੈਂ ਆਪਣਾ ਫੇਵਰੇਟ ਆਈਲਾਈਨਰ ਲੈ ਕੇ ਇਹ ਹੈਗਾ NYX ਤੋਂ ਇਹ ਵਾਲਾ ਹੈਗਾ NYX ਮੈਟ ਲਿਕੁਇਡ ਲਾਈਨਰ ਤਾਂ ਮੈਂ ਇਹ ਲਗਾਇਆ ਆਪਣੀਆਂ ਅੱਖਾਂ 'ਤੇ। ਮੈਂ ਥੋੜ੍ਹਾ ਲਗਾਇਆ ਪਹਿਲੇ ਅੱਖਾਂ ਦੇ ਅੱਗੇ ਤੇ ਥੋੜ੍ਹਾ ਜਿਹਾ ਬਿਲਡ ਕੀਤਾ ਇਸ ਪ੍ਰੋਡਕਟ ਨੂੰ ਤੇ ਫਿਰ ਮੈਂ ਸੋਚਿਆ ਥੋੜ੍ਹਾ ਜਿਹਾ ਅੱਖਾਂ ਨੂੰ ਡਰਾਮੈਟਿਕ ਬਣਾਉਣ ਲਈ ਮੈਂ ਵਿੰਗ ਵੀ ਬਣਾਈ ਆ ਥੋੜ੍ਹੀ ਜਿਹੀ। ਅੱਜ ਦੇ ਲੁੱਕ ਲਈ ਮੈਂ ਫਾਲਸੀਜ਼ ਵੀ ਲਗਾਈਆਂ ਤੇ ਇਹ ਹੈਗੀ ਆ Velour Lashes ਤੇ ਇਹਦਾ ਨਾਮ ਹੈਗਾ Lash in City। ਮੈਂ ਆਪਣਾ ਮੂੰਹ ਪ੍ਰੈਪ ਕਰਨ ਲਈ ਫਾਊਂਡੇਸ਼ਨ ਲਾਉਣ ਤੋਂ ਪਹਿਲੇ ਯੂਜ਼ ਕਰ ਰਹੀ ਹਾਂ ਬੈਨੀਫਿਟ ਤੋਂ ਪ੍ਰੋਡਕਟ ਤੇ ਇਹਦਾ ਨਾਮ ਹੈਗਾ Professional ਤੇ ਮੈਂ ਇਹ ਲਗਾ ਰਹੀ ਹਾਂ ਪੂਰੇ ਮੂੰਹ 'ਤੇ ਉਂਗਲੀਆਂ ਨਾਲ। ਫਾਊਂਡੇਸ਼ਨ ਲਗਾਉਣ ਲਈ ਮੈਂ ਡੂਅਲ ਫਾਈਬਰ ਬ੍ਰਸ਼ ਦੇ ਨਾਲ ਲਗਾਉਣੀ ਆ ਤੇ ਇਹ ਹੈਗੀ ਆ Maybelline Fit Me ਫਾਊਂਡੇਸ਼ਨ ਤੇ ਸ਼ੇਡ ਦਾ ਨੰਬਰ ਜਿਹੜਾ ਹੈਗਾ ਉਹ ਹੈਗਾ 210। ਹੁਣ ਸਮਾਂ ਆ ਗਿਆ ਹਾਈਲਾਈਟਰ ਕੌਂਟੂਰ ਦਾ ਤੇ ਪਹਿਲੇ ਮੈਂ ਆਪਣੇ ਕੌਂਟੂਰ ਲਈ ਯੂਜ਼ ਕਰ ਰਹੀ ਹਾਂ LA Girl Pro Concealer ਤੇ ਇਹਦਾ ਰੰਗ ਹੈਗਾ Beautiful Bronze ਤੇ ਮੈਂ ਬਹੁਤ ਹੀ ਥੋੜਾ ਪ੍ਰੋਡਕਟ ਲਗਾਇਆ ਕਰਕੇ ਇਹ ਵਾਲਾ ਜਿਹੜਾ ਪ੍ਰੋਡਕਟ ਹੈਗਾ ਬਹੁਤ ਹੀ ਪਿਗਮੈਂਟ ਆ ਇਹਦੇ ਵਿੱਚ ਤੇ ਜ਼ਿਆਦਾ ਲਾਉਣ ਦੀ ਜ਼ਰੂਰਤ ਨਹੀਂ ਆ। ਤਾਂ ਮੈਂ ਇਹ ਲਗਾਇਆ ਥੋੜ੍ਹਾ ਜਿਹਾ ਗੱਲਾਂ ਦੇ ਡੂਮ 'ਤੇ ਨੱਕ 'ਤੇ ਥੋੜ੍ਹਾ ਜਿਹਾ ਮੱਥੇ 'ਤੇ ਤੇ ਥੋੜ੍ਹਾ ਜਿਹਾ ਠੋਡੀ ਦੇ ਥੱਲੇ ਤੇ ਫਿਰ ਹਾਈਲਾਈਟ ਕਰਨ ਲਈ ਮੈਂ ਯੂਜ਼ ਕਰ ਰਹੀ ਹਾਂ NARS ਤੋਂ ਪ੍ਰੋਡਕਟ ਤੇ ਇਹਦਾ ਰੰਗ ਹੈਗਾ Custard ਤੇ ਮੈਂ ਇਹ ਲਗਾ ਰਹੀ ਹਾਂ ਥੋੜ੍ਹਾ ਜਿਹਾ ਨੱਕ 'ਤੇ ਥੋੜ੍ਹਾ ਜਿਹਾ ਮੱਥੇ 'ਤੇ ਅੱਖਾਂ ਦੇ ਥੱਲੇ ਥੋੜ੍ਹਾ ਜਿਹਾ ਬੁੱਲਾਂ ਦੇ ਆਸ-ਪਾਸ ਤੇ ਥੋੜ੍ਹਾ ਜਿਹਾ ਪ੍ਰੋਡਕਟ ਮੈਂ ਲਗਾ ਰਹੀ ਹਾਂ ਠੋਡੀ 'ਤੇ। ਕੌਂਟੂਰ ਬਲੈਂਡ ਕਰਨ ਲਈ ਮੈਂ ਫਲੈਟ ਬ੍ਰਸ਼ ਯੂਜ਼ ਕੀਤਾ ਤੇ ਤੁਹਾਨੂੰ ਦਿਸਦਾ ਹੀ ਹੋਗਾ ਬੜੀ ਆਸਾਨੀ ਨਾਲ ਇਹ ਪ੍ਰੋਡਕਟ ਬਲੈਂਡ ਹੋ ਜਾਂਦਾ ਜਦੋਂ ਤੁਸੀਂ ਥੋੜ੍ਹਾ ਜਿਹਾ ਪ੍ਰੋਡਕਟ ਲਗਾਉਂਦੇ ਆ। ਤਾਂ ਮੈਂ ਇਹ ਬਲੈਂਡ ਕੀਤਾ ਜਿੱਥੇ ਮੈਂ ਕੌਂਟੂਰ ਕੀਤਾ ਸੀ। ਫਿਰ ਮੈਂ ਗਿੱਲਾ ਬਿਊਟੀ ਬਲੈਂਡਰ ਲੈ ਕੇ ਸਾਰਾ ਜਿੱਥੇ ਮੈਂ ਹਾਈਲਾਈਟ ਕੀਤਾ ਸੀ ਉਹ ਬਲੈਂਡ ਕੀਤਾ ਮੈਂ। ਇਹ ਵਾਲਾ ਸਟੈਪ ਬਹੁਤ ਜ਼ਰੂਰੀ ਆ ਵੀ ਤੁਸੀਂ ਜਦੋਂ ਆਪਣਾ ਬਿਊਟੀ ਬਲੈਂਡਰ ਯੂਜ਼ ਕਰਨਾ
ਤੁਸੀਂ ਮੇਕ ਸ਼ੋਰ ਕਰਨਾ ਵੀ ਇਹ ਗਿੱਲਾ ਹੋਵੇ, ਨਹੀਂ ਤਾਂ ਤੁਹਾਡਾ ਪ੍ਰੋਡਕਟ ਬਲੈਂਡ ਨਹੀਂ ਹੋਣਾ ਚੰਗੀ ਤਰ੍ਹਾਂ। ਜਦ ਕਿ ਮੈਂ ਆਪਣਾ ਹਾਈਲਾਈਟ ਬਲੈਂਡ ਕਰਦੀ ਹਾਂ, ਤੁਸੀਂ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ, ਇਸ ਵੀਡੀਓ ਨੂੰ ਲਾਈਕ ਕਰੋ, ਤੁਸੀਂ ਇਸ ਵੀਡੀਓ ਨੂੰ ਸ਼ੇਅਰ ਕਰਨਾ ਨਾ ਭੁੱਲਣਾ ਆਪਣੇ ਯਾਰਾਂ ਦੋਸਤਾਂ ਨਾਲ, YouTube ਤੇ, WhatsApp ਤੇ, Facebook ਤੇ। ਫਿਰ ਦੋਨੋਂ ਆਪਣੇ ਕੰਟੂਰ ਤਾਂ ਹਾਈਲਾਈਟ ਜਿੱਥੇ ਕੀਤਾ ਸੀ ਉਹ ਸੈੱਟ ਕਰਨ ਲਈ ਮੈਂ ਯੂਜ਼ ਕੀਤੀ ਆ NYX ਹਾਈਲਾਈਟ ਐਂਡ ਕੰਟੂਰ ਪ੍ਰੋ ਪੈਲੇਟ। ਤੇ ਇਹ ਜਿਹੜਾ ਬਰਾਊਨ ਰੰਗ ਆ ਮੈਂ ਜਿੱਥੇ ਕੰਟੂਰ ਕੀਤਾ ਸੀ ਉਹ ਲਗਾਇਆ, ਤੇ ਜਿਹੜਾ ਬਨਾਨਾ ਸ਼ੇਡ ਆ ਮੈਂ ਉਹ ਲਗਾਇਆ ਜਿੱਥੇ ਮੈਂ ਹਾਈਲਾਈਟ ਕੀਤਾ ਸੀ। ਤਾਂ ਜਦੋਂ ਮੈਂ ਆਪਣੇ ਅੱਖਾਂ ਦੇ ਥੱਲੇ ਸੈੱਟ ਕਰਨ ਲੱਗੀ ਹਾਂ, ਇਹ ਬਹੁਤ ਜ਼ਰੂਰੀ ਆ ਵੀ ਤੁਸੀਂ ਉੱਤੇ ਨੂੰ ਦੇਖਣਾ। ਤੇ ਜੇ ਤੁਹਾਡੀਆਂ ਥੋੜ੍ਹੀ ਜਿਹੀਆਂ ਲਾਈਨਾਂ ਵੀ ਆ ਅੱਖਾਂ ਦੇ ਥੱਲੇ, ਉਹ ਸਾਰੀਆਂ ਜਿੱਦਾਂ ਸਮੂਥ ਲੱਗਣ ਲੱਗ ਪੈਂਦੀਆਂ। ਮੈਂ ਥੋੜ੍ਹਾ ਜਿਹਾ ਬਲਸ਼ ਵੀ ਲਗਾਇਆ, ਤੇ ਇਹ ਹੈਗਾ ਨਾਰਸ ਤੋਂ, ਤੇ ਇਹਦਾ ਨਾਂ ਹੈਗਾ ਔਰਗੈਜ਼ਮ। ਤੇ ਇਹ ਮੈਂ ਲਗਾਇਆ ਆਪਣੀ ਗੱਲਾਂ ਤੇ। ਫਿਰ ਮੈਂ ਜਾਮਨੀ ਰੰਗ ਲੈ ਕੇ ਫਲੈਟ ਬਰਸ਼ ਦੇ ਨਾਲ ਇਹ ਵਾਲਾ ਰੰਗ ਲਗਾਇਆ ਮੈਂ ਆਈਲੈਸ਼ਿਸ ਦੇ ਥੱਲੇ। ਫਿਰ ਮੈਂ ਥੋੜ੍ਹਾ ਜਿਹਾ ਮਸਕਾਰਾ ਵੀ ਲਗਾਇਆ ਆਪਣੇ ਥੱਲੇ ਵਾਲੀ ਆਈਲੈਸ਼ਿਸ ਤੇ ਇਹ ਹੈਗੀ ਹੈ ਮਸਕਾਰਾ ਬਟਰ ਲੰਡਨ ਤੋਂ, ਤੇ ਇਹਦਾ ਨਾਮ ਹੈਗਾ ਇਕੋਨੋਕਲਾਸਟ। ਬੁੱਲਾਂ ਲਈ ਮੈਂ ਥੋੜ੍ਹਾ ਜਿਹਾ ਨੂਡ ਹੀ ਰੱਖਿਆ ਸ਼ੇਡ। ਤਾਂ ਜਿਹੜਾ ਮੈਂ ਲਿਪ ਲਾਈਨਰ ਯੂਜ਼ ਕਰਨ ਜਾ ਰਹੀ ਹਾਂ ਉਹ ਹੈਗਾ ਮਿਲਾਨੀ ਤੋਂ, ਤੇ ਇਹਦਾ ਨਾਮ ਹੈਗਾ ਹੌਟ ਪਿੰਕ। ਤੇ ਜਿਹੜਾ ਲਿਪਸਟਿਕ ਆ ਇਹਦਾ ਰੰਗ ਨਹੀਂ ਹੈਗਾ, ਪਰ ਇਹ ਹੈਗਾ ਬਾਈਟ ਬਿਊਟੀ ਤੋਂ, ਤੇ ਇਹ ਵੀ ਥੋੜ੍ਹਾ ਜਿਹਾ ਨੂਡ ਸ਼ੇਡ ਆ। ਇਹ ਵਾਲਾ ਹਾਈਲਾਈਟਰ ਮੈਨੂੰ ਬਹੁਤ ਹੀ ਪਸੰਦ ਆ, ਤੇ ਇਹ ਹੈਗਾ ਬੋਮ ਕਾਸਮੈਟਿਕਸ ਤੋਂ, ਤੇ ਇਹਦਾ ਨਾਮ ਹੈਗਾ ਮੇਰੀ ਲੂਮੀਨਾਈਜ਼ਰ। ਤਾਂ ਮੈਂ ਇਹ ਪ੍ਰੋਡਕਟ ਲਗਾਇਆ ਫੈਨ ਬਰਸ਼ ਦੇ ਨਾਲ, ਥੋੜ੍ਹਾ ਜਿਹਾ ਗੱਲਾਂ ਤੇ, ਨੱਕ ਤੇ ਥੋੜ੍ਹਾ ਜਿਹਾ ਬੁੱਲਾਂ ਦੇ ਉੱਤੇ। ਕਈਆਂ ਜਣਿਆਂ ਨੇ ਮੈਨੂੰ ਪੁੱਛਿਆ ਤੁਸੀਂ ਆਪਣੇ ਸੂਟ ਕਿੱਥੋਂ ਲੈਂਦੇ ਆ, ਤੇ ਜੇ ਤੁਸੀਂ ਆਪਣੇ ਸੂਟ ਜ਼ਿਆਦਾ ਡੀਟੇਲ ਦੇ ਵਿੱਚ ਦਿਖਾ ਸਕਦੇ ਆ, ਤਾਂ ਮੈਂ ਸੋਚਿਆ ਅੱਜ ਮੈਂ ਤੁਹਾਨੂੰ ਦਿਖਾਉਂਗੀ ਮੈਂ ਕਿਹੜਾ ਸੂਟ ਪਾਉਣ ਲੱਗੀ ਹਾਂ। ਤੇ ਇਹ ਹੈਗਾ ਮੇਰਾ ਸੂਟ। ਤਾਂ ਮੈਂ ਇਹ ਐਕਚੁਅਲੀ ਕੱਪੜਾ ਲਿੱਤਾ ਸੀ ਇੰਡੀਆ ਤੋਂ, ਤੇ ਅਨਸਟਿਚ ਮਿਲਿਆ ਸੀ ਮੈਨੂੰ, ਪਰ ਸਾੜੀ ਕਢਾਈ ਕੀਤੀ ਹੋਈ ਸੀ ਇਹਦੇ ਉੱਤੇ। ਤਾਂ ਇਹ ਮੈਂ ਬਣਵਾਇਆ 3/4 ਲੈਂਥ ਸਲੀਵ ਬਣਾਈਆਂ ਇਹਦੇ ਨਾਲ, ਤਾਂ ਜ਼ਿਪ ਵੀ ਮੈਂ ਲਗਾਈ ਆ ਇਹਦੇ ਪਿੱਛੇ ਤਾਂ ਕਿ ਥੋੜ੍ਹੀ ਜਿਹੀ ਅੱਛੀ ਫਿਟਿੰਗ ਮਿਲਦੀ ਆ ਜ਼ਿਪ ਨਾਲ। ਤਾਂ ਇਹਦਾ ਜਿਹੜਾ ਦੁਪੱਟਾ ਆ ਇਹਦੇ ਵਿੱਚ ਵੀ ਥੋੜ੍ਹੀ ਜਿਹੀ ਕਢਾਈ ਦੀ ਆ, ਇਹ ਜਿੱਦਾਂ ਥੋੜ੍ਹੀ ਜਿਹੀ ਬੂਟੀ ਜਿਹੜੀ ਆ ਸੇਮ ਆ ਸੂਟ ਦੇ ਵਿੱਚ। ਤਾਂ ਇਹਦੇ ਨਾਲ ਮੈਂ ਸੋਚਿਆ ਮੈਂ ਪਜਾਮੀ ਜਾਂ ਸਲਵਾਰ ਨਹੀਂ ਬਣਵਾਉਣੀ, ਮੈਂ ਜਿੱਦਾਂ ਪੈਂਟ ਨਹੀਂ ਹੁੰਦੀ ਇੱਦਾਂ ਮੈਂ ਬਣਵਾਈ ਆ। ਇਹ ਵੀ ਹੈਗੀ ਆ ਪਿਓਰ ਸਿਲਕ ਦੇ ਵਿੱਚ, ਇਹ ਕਾਫੀ ਪਲੇਨ ਸੀਗੀ ਪੈਂਟ, ਤਾਂ ਮੈਂ ਸੋਚਿਆ ਇਹਦੇ ਵਿੱਚ ਮੈਂ ਥੋੜ੍ਹੀ ਜਿਹੀ ਡੀਟੇਲਿੰਗ ਦੇਵਾਂ, ਤੇ ਮੈਂ ਆਪੇ ਲਗਾਇਆ। ਇਹ ਵਾਲੇ ਸੂਟ 'ਤੇ ਤੁਹਾਨੂੰ ਦਿਸਦਾ ਹੀ ਹੋਗਾ ਕਾਫੀ ਕਢਾਈ ਕੀਤੀ ਹੋਈ ਆ। ਤਾਂ ਮੈਂ ਸੋਚਿਆ ਆਪਣੇ ਕੰਨਾਂ 'ਤੇ ਮੈਂ ਥੋੜ੍ਹੇ ਜਿਹੇ ਸਿੰਪਲ ਰੱਖਣੇ ਆ ਕਾਂਟੇ, ਲੇਕਿਨ ਮੈਂ ਸੋਚਿਆ ਇਸ ਸੂਟ ਨਾਲ ਝੂਮਰ ਜਾਂ ਇਹਨੂੰ ਪਾਸਾ ਵੀ ਕਹਿੰਦੇ ਆ, ਬਹੁਤ ਸੋਹਣਾ ਲੱਗੇਗਾ ਇਹ ਸੂਟ ਨਾਲ। ਮੈਂ ਕਦੀ ਨਹੀਂ ਸੀ ਸੋਚਿਆ ਵੀ ਮੈਨੂੰ ਇੰਨਾ ਪਿਆਰ ਮਿਲੇਗਾ ਤੁਹਾਡੇ ਤੋਂ। ਤਾਂ ਪਲੀਜ਼ ਤੁਸੀਂ ਆਪਣਾ ਇੱਦਾਂ ਪਿਆਰ ਮੈਨੂੰ ਦਿੰਦੇ ਰਹੋ, ਤੇ ਆਪਾਂ ਫੇਰ ਮਿਲਦੇ ਹਾਂ।